ਸਰਈਆ ਯਾ ਤੇ ਪ੍ਰਸੰਨ ਪਏ ਹੈ ਮਹਾ ਮੁਨ ਦੇਵਨ ਕੇ ਤਬ ਮੈਂ ਸੁਖ ਪਾਵੈ ਜਗ ਕਰੈ ਇਕ ਬੇਦ ਰਹਿ ਪਾਵ ਤਬ ਹਰ ਮਿਲ ਧਿਆਨ ਹੈ ਲਾਵੈ ਚਲ ਰੇ ਤਾਲ ਮਿਰਤੰਗ ਉਪੰਗ ਰਭਾਵ ਲੀਏ ਸੁਰ ਸਾਜ ਮਿਲਾਵੈ ਕਿੰਨਰ ਗੰਧਰਪ ਗਾਨ ਕਰੈ ਗਨ ਜਛ ਅਪਜਰ ਨਿਰਤ ਦਿਖਾਵੈ ਸੰਖਨ ਕੀ ਧੁਨ ਕੰਟਨ ਕੀ ਕਰ ਫੁਲਨ ਕੀ ਵਰਖਾ ਵਰਖਾਵੈ ਆਰਤੀ ਕੋਟ ਕਰੈ ਸੁਰ ਸੁੰਦਰ ਪੇਖ ਪੁਰੰਦਰ ਕੇ ਬਲ ਜਾਵੈ ਦਾਨਤ ਦਛਨ ਦੇਖੈ ਪ੍ਰਦਛਨ ਪਾਲ ਮੈਂ ਕੁੰਕਮ ਛਤ ਲਾਵੈ ਹੋਤ ਕੁਲਾਹਲ ਦੇਵ ਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ ਦੋਹਰਾ ਐਸੇ ਚੰਡ ਪ੍ਰਤਾਪ ਤੇ ਦੇਵਨ ਮੜਿਓ ਪ੍ਰਤਾਪ ਤਿੰਨ ਲੋਕ ਜੈ ਜੈ ਕਰੈ ਰਰ ਨਾਮ ਸਭ ਜਾਪ ਇਸੀ ਪਾਂਚ ਸੌ ਦੇਵ ਧਨ ਰਾਜ ਕਿਉ ਸੁਮਾਨ ਗੁਰ ਸੁਮ ਨੈ ਸੁਮ ਹੋਏ ਦੈਸ ਵੱਡੇ ਬਲਵਾਨ ਦੋਹਰਾ ਇੰਦ ਲੋਕ ਕੇ ਰਾਜ ਹੇ ਚੜ੍ਹਤਾ ਨਿਰਭ ਸੁੰਭ ਸੈਨਾ ਚ ਤਰੰਗਨ ਰਚੀ ਪਾਇਕ ਰਜ ਹੈ ਕੁੰਭ ਸਵੈਯਾ ਬਾਜਤ ਡੰਗ ਪਰੀ ਧੁਨ ਕਾਨ ਸੁਸੰਕਰ ਪੁੰਦ ਸੰਕ ਪੁਰੰਦਰ ਮੁੰਦਤ ਪੌਰੈ ਸੂਰ ਮੈਂ ਨਾਹ ਰਹੀ ਦੁੱਤ ਦੇਖ ਕੇ ਜੁੱਧ ਕੋ ਦੈਦ ਪਏ ਕਠੌਰੈ ਕਾਪ ਸਮੁੰਦਰ ਉਠੇ ਸਿਗਰ ਬਹੁ ਭਾਰ ਭਈ ਤਰਨੀ ਗਤ ਔਰੈ ਮੇਰੇ ਹਲਿਓ ਦੇ ਲਿਓ ਸੁਰ ਲੋਕ ਜਬੈ ਦਾ ਸੁਮਨ ਸਮਗ ਦੌਰੈ ਦੋਹਰਾ ਦੇਵ ਸਭੈ ਮਿਲ ਕੇ ਤਬੈ ਗਏ ਸਕਰ ਬੈ ਧਾਏ ਕਹਿਓ ਦੈਦ ਆਏ ਪ੍ਰਭੂ ਕੀ ਜਗ੍ਹਾ ਹੋ ਪਾਏ ਦੋਹਰਾ ਸੁਨ ਗੋਬਿਓ ਸੁਰ ਪਾਲ ਤਬ ਕੀ ਨਾ ਜੁਧ ਉਪਾਏ ਸੇਖ ਦੇਵ ਗੰਜੇ ਹੋਤੇ ਤੇ ਸਭ ਲੀਏ ਬੁਲਾਇਓ ਸਵੈਯਾ ਕੁਮ ਕੋ ਭਾਰ ਉਤਾਰਨ ਕੋ ਜਗਤ ਇਸ ਵਿਚਾਰ ਕੈ ਜੁੜ ਟਠਾ ਗਰ ਜੈ ਮਦ ਮਤ ਕਰੀ ਬਦਰਾ ਬਾਗ ਪੰਥ ਲਸ ਜਨ ਗੰਤ ਘਟਾ ਪਹਿਰੇ ਤਨ ਤਨ ਫਿਰ ਤਹ ਬੀਰ ਲੀਏ ਬਰਜੀ ਕਰ ਬਿਜ ਛਟਾ ਦਲ ਦੇਵਨ ਕੋ ਵਰ ਦੈਤਨ ਪੈ ਮੜਿਓ ਮਨੋ ਕੋ ਕਮੰਡ ਘਟਾ ਦੋਹਰਾ ਸਗਲ ਦੈਦ ਕੱਠੇ ਭਏ ਕਰਿਓ ਜੁਦ ਕੋ ਸਾਜ ਪੁਰ ਅਮਰਪੁਰੀ ਮੈਂ ਜਾ ਕੇ ਘੇ ਲਿਓ ਸੁਰ ਰਾਜ ਸਵੈਯਾ ਖੋਲ ਕੇ ਦੁਆਰ ਕੇ ਵਾਰ ਸਭ ਨਿਕ ਸੀ ਅਸੁਰਾਰ ਕੀ ਸੈਨ ਚਲੀ ਰਨ ਮੈਂ ਤਬ ਆਨ ਕਤਰ ਪਏ ਲਖ ਸਤਰ ਕੀ ਪਤਰ ਜੋ ਸੈਨ ਹਲੇ ਬ੍ਰਹਮ ਦੀਰ ਗਜਿਉ ਗਜ ਰਾਜ ਹਲੇ ਰਥ ਪਾਏ ਗਜਿਉ ਫਲ ਫੂਲ ਕਲੀ ਦਲ ਸੁੰਭ ਕੋ ਮੇਰ ਬਿਡਾਰਨ ਕੋ ਨਿਕ ਸਿਉ ਮਗਵਾ ਮਾਨੋ ਪਾਵਨ ਬਲੀ ਇਤ ਕੋ ਪਿਉ ਪੁਰੰਦਰ ਦੇਵ ਚੜੇ ਉਤ ਜੁੱਧ ਕੋ ਸੁੰਭ ਚੜੇ ਰਨ ਮੈਂ ਘਰ ਬਾਨ ਕਮਾਨ ਕਿਰਪਾਨ ਗਦਾ ਪਹਿਰੇ ਤਨ ਤ੍ਰਾਣ ਤਬੈ ਤਨ ਮੈਂ ਤਬ ਮਾਰ ਮਚੀ ਦੂ ਔਰਣ ਤੇ ਨਾ ਰਹਿਓ ਭ੍ਰਮ ਸੂਰਨ ਕੇ ਮਨ ਮੈਂ ਬਹੁ ਜੰਬਕ ਗਜ ਚਲੇ ਸੁਨ ਕੈ ਅਤ ਮੋਦ ਬੜਿਓ ਸਿਵ ਕੇ ਗਨ ਮੈਂ ਰਾਜ ਪੁਰੰਦਰ ਕੋ ਗਿਓ ਇਤ ਜੁਦ ਕੋ ਦੈ ਜੁਰੇ ਉਤ ਕੈਸੇ ਸਿਆਮ ਕਟਾ ਕੁਮਰੀ ਕੰਕੋਰ ਕੈ ਕੇ ਲਿਓ ਹਰ ਕੋ ਰਵ ਤੈਸੇ ਸਕਲ ਕਮਾਨ ਕੇ ਪਾਨ ਲੱਗੇ ਸਰ ਫੋਕ ਲਸੈ ਹਰ ਕੇ ਉਰੇ ਐਸੇ ਮਾਨੋ ਪਹਾਰ ਕਰਾਰ ਮੈਂ ਚੋਂਚ ਪਸਾਰ ਰਹੇ ਸਿਸ ਸਾਰਕ ਜੈਸੇ ਸਵੈਯਾ ਬਾਨ ਲਗੇ ਲਗ ਸੁਮ ਦਈ ਤੇ ਤਸੇਰਨ ਲੈ ਕਰਵਾਰਨ ਕੋ ਰੰਗ ਘੁੰਮੈ ਸਤਰ ਗਰਾਜ ਦਏ ਬਹੋ ਸ੍ਰਵਣ ਭਯੋ ਸਰਾਰਨ ਕੋ ਪ੍ਰਗਟੇ ਕਰ ਜੰਬੋ ਗਿਰਜ ਪਿਸਾਚ ਸੋ ਯਾਰਨ ਪਾਨ ਪੁਕਾਰਨ ਕੋ ਸੋ ਮਨੋ ਪੜ ਸਾਰ ਸੁਤੀਰ ਤੜ ਨਾਤ ਹੈ ਪੂਰਵ ਪਾਪ ਉਤਾਰਨ ਕੋ ਜੁਦ ਸੁਮ ਭਯੰਦ ਚਿਓ ਅਸ ਆਗੇ ਨਾ ਦਾਨਵ ਕਾਹੂ ਕਰਿਓ ਹੈ ਬੁੱਧ ਨੋ ਪਰ ਲੋਧ ਪਰੀ ਤਹਿ ਗੀਤ ਸਿੰਘਾਲਨ ਮਾਸ ਚਰਿਓ ਹੈ ਭੂਤ ਬਹਿ ਸਿਰ ਕੇਸਨ ਤੇ ਸਿਤ ਪੁੰਜ ਪ੍ਰਵਾਹ ਧਰਾਨ ਭਰਿਓ ਹੈ ਮਾਨੋ ਜਟਾ ਦਰਗੀ ਜੱਟ ਤੇ ਜਨ ਰੋਸ ਕਹਿ ਗੰਗ ਕੋ ਨੀਰ ਧਰਿਓ ਹੈ ਬਾਰਸੇ ਵਾਰ ਪਏ ਤੇ ਠੌਰ ਸੋ ਫੇਮ ਜਿਉ ਛਤਰ ਫਿਰੇ ਤਰਤਾ ਕਰ ਅੰਗੁਲ ਕਾ ਸਫਰੀ ਤਲਫ ਹੈ ਪੁਜ ਕਾਟ ਭੁਜੰਗ ਕਰੇ ਕਰਤਾ ਹੈ ਨਕਲ ਤੁਜਾ ਦਰੁਮ ਤ੍ਰਾਣ ਦਨੀਰ ਮੈਂ ਚੱਕਰ ਜੋ ਚੱਕਰ ਫਿਰੈ ਕਰਤਾ ਤਬ ਸੁਮਨ ਸੁਮ ਦੋ ਮਿਲ ਦਾਨਵ ਮਾਰ ਕਰੀ ਰਣ ਮੈਂ ਸਰਤਾ ਦੋਹਰਾ ਤੁਰ ਹਾਰੇ ਜੀਤੇ ਅਸੁਰ ਦੀਨੇ ਸਗਲ ਸਮਾਜ ਦੀਨੋ ਇੰਦਰ ਭਜਾਇ ਕੈ ਮਹਾ ਪ੍ਰਬਲ ਦਲ ਸਾਜ ਸਵੈਯਾ ਛੀਨ ਭੰਡਾਰ ਲਇਓ ਹੈ ਕੁਬੇਰ ਤੇ ਸਹੂ ਤੇ ਮਲ ਮਾਨ ਛਡਾਈ ਜੀਤ ਲੁਕੇਸ ਦਿਨੇਸ ਨਿਸੇਸ ਗਣੇਸ ਜਲੇਸ ਦਿਓ ਹੈ ਭਜਾਈ ਲੋਕ ਕੀਏ ਤਿੰਨ ਤਿੰਨ ਹੂ ਆਪਣੇ ਦੈਤ ਪਠੈ ਤਹਿੰਦੈ ਠਕੁਰਾਈ ਜਾਏ ਬਸੇ ਸੁਲਤਾਮ ਤੇਊ ਤਿੰਨ ਸੋਮਣ ਸੁਮ ਕੀ ਫੇਰੀ ਦੁਹਾਈ ਦੋਹਰਾ ਖੇਲ ਜੀਤ ਦੈਤਨ ਲਿਓ ਗਏ ਦੇਵ ਤੇ ਭਾਜ
ਇਹ ਵਿਚਾਰਿਓ ਮਨ ਵਿਖੈ ਲੈ ਸਿਵਾ ਤੇਰਾ ਸਵਈਆ। ਦੇਵ ਸੁਦੇਸ ਨੇ ਸੰਸੇਸ ਮਹੇਸ਼ਪੁਰੀ ਮੈਂ ਜਾਏ ਬਸੇ ਹੈ ਭੇਸਪੁਰੇ ਤਾਂ ਜਾਏ ਦੁਰੇ ਸਿਰ ਕੇਸ ਜੁਰੇ ਰਾਂਤੇ ਜੁਤਰ ਸੇ ਹੈ ਹਾਲ ਬਿਹਾਲ ਮਹਾਂ ਬਿਕਰਾਲ ਸੰਭਾਲ ਨਹੀਂ ਜਨ ਕਾਲ ਕਸੇ ਹੈ। ਬਾਰੀ ਬਾਰ ਪੁਕਾਰ ਕਰੀ ਆਤ ਆਰ ਦਵਾਂ ਤਰੀਨ ਧਸੇ ਹੈ ਕਾਂ ਸੁਨੀ ਤੁਮ ਦੇਵਨ ਕੀ ਸਭ ਦਾਨ ਮਾਰਨ ਕੋ ਪ੍ਰਣ ਕੀਨ ਹੋਏ ਗਿਆ ਪ੍ਰਤਾਸ਼ਮਾ ਬਰਚਾਂਡ ਸੋ ਕ੍ਰੁੱਧ ਹੋਇਆ ਜੁਧ ਵਿਖੈ ਮਨ ਦੀਨੋ ਭਾਲ ਕੋ ਹੋਰ ਕੇ ਕਾਲੀ ਭਾਈ ਲੱਖ ਤਾ ਸ਼ਬ ਕੋ ਕਵ ਕੋ ਮਨ ਚੀਨ ਪੀਨੋ ਦੈ ਤੁਮੋ ਬਿਨਾ ਸੁਨ ਕੋ ਜਮ ਰਾਜ ਤੇ ਮ੍ਰਿਤ ਮਨੋ ਪਵ ਜੀਨੋ ਸਵਈਆ। ਪਾਨ ਕਰਬਾਨ ਤਰੇ ਬਲਵਾਨ ਜੋ ਕੋਪ ਕਾ ਵਿਜਲ ਜੀ ਗਰ ਜੀ ਹੈ ਮੇਰੇ ਸਮੇਤ ਹਲਵੇ ਗਰ ਹੋਏ ਗਿਰ ਸੇਸ ਤੇ ਸੇਸ ਕੇ ਸੀਰ ਧਰਾ ਲਰ ਜੀ ਹੈ ਬ੍ਰਹਮ ਧਨੇ ਧਨੇ ਡਰੇ ਹੋ ਸੁਨ ਕੈ ਹਰ ਕੀ ਛਤੀਆ ਦਰ ਜੀ ਹੈ ਚੰਡ ਪ੍ਰਚੰਡ ਖੰਡ ਲੀਏ ਕਰ ਕਾਲ ਕਾ ਕਾਲੀ ਜੀ ਹਰ ਜੀ ਹੈ ਦੋ ਹਰਾ ਨਿਰਗ ਚੰਡ ਕਾ ਤਾਸ ਕੋ ਤਪੈ ਬਚਨ ਹੈ ਕੀ ਨਹਿ ਪੁੱਤਰੀ ਤੂੰ ਕਾਲ ਕਾ ਹੋ ਜੋ ਮੁਝ ਮੈਂ ਲੀਨ ਸੁਨਤ ਬਚਨ ਦੇ ਚੰਡ ਕੋ ਤਾ ਮੈਂ ਗਈ ਸਮਾਏ ਜਿਉ ਗੰਗਾ ਕੀ ਧਾਰ ਮੈਂ ਜਮਨਾ ਬੈਠੀ ਤਾਏ ਸਵਈਆ ਬੈਠ ਤਬੈ ਕਿਰ ਜਾ ਦੇਵਨ ਬੁੱਧ ਹੈ ਮਨ ਮਨ ਵਿਚਾਰੇ ਜੁਦ ਕੀ ਬਿਨ ਫੇਰ ਫਿਰ ਐਨਾ ਹੈ ਕੂਮ ਸਭੈ ਆਪਣੀ ਅਵਤਾਰੇ ਇੰਦਰ ਕਹੋ ਆਪ ਢੀਲ ਬਣਾਇਨਾ ਹੈ ਮਾਂ ਸੁਣੋ ਇਹ ਬਾਤ ਹਮਾਰੀ ਦਇਆ ਤਨ ਕੇ ਬਦਕਾਸ਼ ਚਲੀ ਰਾਣ ਚੰਡ ਪ੍ਰਚੰਡ ਭੁਜੰਗ ਅੰਕਾਰੀ ਸਵਈਆ। ਕੰਚਨ ਸੋ ਤਨ ਖੰਜਨ ਤੇ ਦ੍ਰਿਗ ਕੰਜਨ ਕੀ ਸੁਖਮਾ ਸਖ ਚੀ ਹੈ ਲੈ ਕਰ ਦਰਸਦਾ ਕਰ ਮੈਂ ਮਦ ਮੂਰਤ ਸੀ ਅੰਗ ਅੰਗ ਰਚੀ ਹੈ ਆਨੰਦ ਕੀ ਸਭ ਕੋ ਸਤ ਨਾਹਿਨ ਔਰ ਕਛੁ ਮਨ ਬਚੀ ਹੈ ਸਿੰਘ ਸੁਮੇਰ ਕੇ ਚੰਡ ਵਿਰਾਜਤ ਮਾਨਵ ਸਿੰਘ ਆਸਨ ਬੈਠੀ ਸੱਚੀ ਹੈ ਦੋਹਰਾ ਤੇ ਸਿੰਘ ਸੁਮੇਰ ਕੇ ਸੋ ਚੰਡ ਪ੍ਰਚੰਡ ਚੰਦਰ ਹਾਲ ਕਰ ਬਰ ਧਰੇ ਜਨ ਜਮ ਦੀਨੇ ਜਨ ਜਮ ਲੀਨੇ ਡਾਂਡ ਕਿਸੇ ਕਾਜ ਕੋ ਦਇਆ ਦੇ ਗਾਇਓ ਹੈ ਤੇ ਠਾਏ ਨਿਰਗੁਰੂ ਪਰ ਚੰਡ ਕੋ ਗ੍ਰਹਿ ਮੂਰਛਾ ਖਾਏ ਉੜ ਸੰਭਾਲ ਕਰ ਜੋਰ ਕੈ ਕਈ ਚੰਡ ਸੋ ਬਾਤ ਨਿਰਮ ਕੋ ਭਰਾਤ ਹਾਂ ਕਹੋ ਭਜਨ ਸੁਖ ਚਾਤ ਤੀਨ ਲੋਕ ਜਿਨ ਬਸ ਗਿਆਤ ਬਲ ਪੂਜਾ ਖੰਡ ਐਸੋ ਕੋਪਤ ਸੁੰਭ ਹੈ ਤਾਏ ਬਰੋਬਰ ਚੰਡ ਸੁਨ ਰਾਕਸ ਕੀ ਬਾਤ ਬੋ ਦੇਵੀ ਉੱਤਰ ਦੀ ਜੁਦ ਕਰੈ ਪਿੰਨੈ ਬਰੋਂ ਸੁਨੋ ਦਇਆਤ ਮਤ ਹੀਨ ਦੋਹਰਾ ਇਹ ਸੁਨ ਦਾਨਾ ਚਬਲ ਕਰ ਗਏ ਸੁੰਭ ਕੇ ਭਾਤ ਪਰ ਪਾਇਨ ਕਰ ਜੋਰ ਕੈ ਕਰੀ ਏਕ ਅਰਦਾਸ ਔਰ ਰਤਨ ਨਿਰਭ ਧਾਮ ਤੋ ਤ੍ਰਿਆਰਤਨ ਤੇ ਹੀਨ ਬਧੂ ਏਕ ਬਨ ਮੈਂ ਬਸੈ ਤੇ ਤੁਮ ਬਰੋ ਪ੍ਰਬੀਨ ਸੋਰਡਾ ਸੁਨੀ ਮਨੋਹਰ ਬਾਤ ਨਿਰਪ ਬੋਝ ਪੁਣ ਤਾਹੇ ਕੋ ਮੋਹ ਸੋ ਕਹੀਐ ਭਰਾਤ ਵਰਨਨ ਤਾਏ ਸਰੀਰ ਕੋ ਸਵਈਆ ਹਰ ਸੋ ਮੁਖ ਹੈ ਹਰ ਤੀ ਦੁਖ ਹੈ ਲਕੈ ਹਰ ਹਰ ਪ੍ਰਭਾ ਹਰ ਨੀ ਹੈ ਲੋਚਨ ਹੈ ਹਰ ਸੇ ਸਰ ਸੇ ਹਰ ਸੇ ਭਰ ਟੇ ਹਰ ਸੀ ਬਰ ਨੀ ਹੈ ਕੇ ਹਰ ਸੋ ਕਰ ਹਾ ਚਲ ਬੋ ਹਰ ਪੈ ਹਰ ਕੀ ਹਰ ਨੀ ਤਰ ਨੀ ਹੈ ਹੈ ਕਰ ਮੈਂ ਹਰ ਹੈ ਪੈ ਹਰ ਸੋ ਹਰ ਰੂਪ ਕੀ ਹਰ ਕੀ ਧਰਨੀ ਹੈ ਕਬਿਤ ਮੀਨ ਮੋਰ ਚਾਨ ਕੰਜ ਖਾਂਜਨ ਖਿਸਾਨੇ ਕਾਲ ਫਿਰਤ ਦੀਵਾਨ ਬੰਨ ਡੁੱਲ ਜਿਤ ਤਿਤ ਹੀ ਕੀਰੇ ਓ ਕਪੋਤ ਬਿੰਬ ਕੋ ਕਲਾ ਕਲਾ ਬਿਬਨ ਲੂਟੇ ਫੁੱਟੇ ਬਿਰੈ ਮਨ ਚੈਨ ਹੁਣ ਕੇ ਤਹੇ ਧਰਮ ਦਰਕ ਗਯੋ ਭੇਖ ਦਾਸ ਨੰਦ ਪਾਂਧ ਰੂਪ ਹੀ ਕੀ ਕ੍ਰਾਂਤ ਜਗ ਫੈਲ ਰਹੀ ਸਿਤ ਹੀ ਐਸੇ ਗੁਣ ਨਾਗਰ ਉਜਾਗਰ ਸੋ ਨਾਗਰ ਹੈ ਲੀਨੋ ਮਨ ਮੇਰੋ ਹਰ ਨੈਨ ਕੋਰ ਚਿਤ ਹੀ ਦੋਹਰਾ ਬਾਤ ਦੈਤ ਕੀ ਸੁਮ ਸੁਨ ਬੋਲਿਓ ਕਛ ਮੁਸਕਾਤ ਜਦੋ ਦੂਤ ਕੋ ਭੇਜੀਏ ਲਖਾਵੇ ਤੇ ਕਾਤ ਦੋਹਰਾ ਬੋਲੋ ਕਹੀ ਹੁਣ ਦਇਆਦਿਤ ਅਬ ਕੀਜਾ ਏਕ ਵਿਚਾਰ ਜੋ ਲਾਇਕ ਬੜਸੈਨ ਮੈਂ ਭੇਜੋ ਦਇਆਦਿਤ ਕਾਲ ਸਵਈਆ ਬੈਠੋ ਹੋ ਤੋ ਨਿਰਪ ਮਦ ਸਭਾ ਤੇ ਉੱਠ ਕਿਆ ਕਰ ਜੋਰ ਕਹਿਓ ਮਮ ਜਾਊ ਬਾਤਨ ਤੇਰੇ ਜਵਾਏ ਮਿਲਾਏ ਹਾਂ ਨਾ ਤਰ ਕੇ ਸਨ ਤੇ ਗਹਿ ਲਿਆਊ ਖੁਦ ਕਰ ਤਬ ਜੁਦ ਕਰੋ ਰਣ ਫਰਾਉਣਤ ਕੀ ਸਰ ਤਨ ਬਹਾਊ ਲੋਚਨ ਤੁਮ ਕਹਿ ਬਲ ਆਪਣੋ ਸਵਾਸਨ ਸਾਥ ਪਹਾੜ ਉਡਾਊ ਦੋਹਰਾ ਉਡੇ ਵੀਰ ਕੋ ਦੇ ਕੈ ਸੁਮ ਕਹੀ ਤੁਮ ਜਾ ਹੋਲੀ ਜੇ ਆਵੇ ਆਨੀ ਖੀਜੇ ਜੁਦ ਕਰਾਓ ਤਾਂ ਧੂਮਰ ਲੋਚਣ ਚੱਲੇ ਚਤੁਰੰਗਨ ਦਲ ਸਾਜ ਗਿਰ ਘੇਰੋ ਕਨ ਕਟਾਕ ਜਿਉ ਗਰਜ ਗਰਜ ਗਜਰਾਜ ਧੂਮਰ ਨੈਣ ਗਜਰਾਜ ਤੜ ਉੱਚੇ ਕਹੀ ਪੁਕਾਰ ਕੈ ਬਰ ਸੁਮ ਨਿਰਪਾਲ ਕੋ ਕੈ ਲਰ ਚੰਡ ਸੰਭਾਰ ਰਿਕੇ ਬਚਨ ਸੁਨੰਦ ਹੀ ਸਿੰਘ ਭਈ ਅਸਵਾਰ ਗਿਰਦੇ ਉਦਰੀ ਵੇਖਦੈ ਕਰ ਆਯੁਧ ਸਭ ਧਾਰ ਸਵਈਆ ਉਪ ਕਿਆ ਚੰਡ ਪ੍ਰਚੰਡ ਚੜੇ ਇਤ ਕ੍ਰੁੱਧ ਕਿਆ ਧੂਮਰ ਚੜੈ ਉਤ ਸੈਨੀ ਬਨ ਕਿਰਪਾਨਨ ਮਾਰ ਮਚੀ ਤਬ ਦੇਵੀ ਲਈ ਬਰਛੀ ਕਰ ਪੈਨੀ ਦੌਰ ਦਈ ਅਰ ਕੇ ਮੁਖ ਮੈਂ ਕਟ ਉਠ ਦਏ ਜਿਮ ਲੋ ਕਉ ਸ਼ੈਨੀ ਦੰਦ ਗੰਗਾ ਜਮਨਾ ਤਨ ਸਿਆਮ ਸੋ ਲੋਹੂ ਬਹਿਓ ਤੇ ਮਾਹਿ ਤ੍ਰਿਪੈਨੀ ਕਾਉ ਲਗਿਆ ਰਿਸ ਕੈ ਦੇਖ ਧੂਮਰ ਸੋ ਕੈ ਬਲ ਆਪਨੋ ਖਗ ਸੰਭਾਲਿਓ ਵੀਸ ਪੱਚੀ ਸਕ ਵਾਰ ਕਰੇ ਤਿਨ ਕੇਹਰ ਕੋ ਭਗ ਨੈਕ ਨਾ ਹਾਰਿਓ
ताए गदा के फोर के फौज को काओ जीवा जिर दैद के मारियो रिंग तारा तर ऊपर को जनकोप के जनकोप पुरंदर ने वज्र पर हारियो लोचन तुम उठे किलकार लय संग दैतन के कुरमा गैपान कृपान अचानक तान लगाई के हर के उर्मा हर चांड लायो कर बार क्या कर ते यार सोंड कट्यो असुरंपुर मा मन आंधी बहे तरनी पर छूट खजूर ते टूट पयो खुरमा दोहरा तुम नैन जब मारे हो देवी है प्रकार असुर सैन बिन चैन होए कीनो हाहाकार एत श्री मार्कंडे पुराणे श्री चंडी चरित्र उकत बिलास सुमरनैन पद है नाम तृतीय अध्याय सवैया सो सुनियो जब दैतन को तब चंड प्रचंड तजी अखियां हर ध्यान छुट्यो मुन को सुन गया तो न टूट खवे गई पखियां दे ज्वाल बड़ी बड़वान जीव कावने उपमा कीता है की लखियां तब शार पयो दल दानव को जिम कुमला हल्की मखियां दोरा और सरल जाना जरी बचो सो एक है प्रेत चंड बचायो जान कै और मारन हित और सगल सैना जरी बचो सो एक है प्रेत चंड बचायो जान कै और मारन हित भाज निसाचर मंद मंद कही तुम पह जाए तुमर नैन सैना सहित डारियो चंड खपाए सगल कटे भट कट के पाए रथ है कोम भयो सुन बचन अचरज हो कोप कियो निरसंभ दोहरा जन मुन द्वैदय दतावली ने संभाकार चलाए निरसभा मैं कर ली में अस्तार अबंधन दोनों कियो बैठा इंद्र पतीर पान दय मुक्ते कहो तुम दोनों मंबीर निजगढ़ को फेंडा दे और जम धर कर वार लै वो चंडी बांध कह ना तर डारू मार सवैया कोप चढ़े रन चंद औ मुंड सो लै चढ़ तो रंगन सैन पली तब शेष के शीत तारा लर जी जन मद तरंगन नाव हली खुर बाजन तुर उड़ी नाव को कव के मन ते उपमा न टली पव पार अपार निवारण को तरनी मनो ब्रह्म के लोक चली दोहरा चण मुणद तन दुहू सबल प्रबल दलीन निकट जाय गिर घेर कै महाकुलाहल की सवैया जब कान सुनी तुन दैतन की तब कोप कियो गिर जा मन में चढ़ सिंह सो संग बजाए चली सब आयुध तार तब तन में गिरते उतरी दल बैरन के पार यो उपमा उपजी मन में नब ते बहरी लग छूट परी जनकूक कलंगन के गन में चंड कुवण ते बाण लगे एक ते दस सौ ते संत बाढ़े लक्षक होकर जाय लगे तन दैतन माजरे गढ़ गाढ़े को कवता सराह करे सह उपमा जो पई बिन काढ़े फागन पावन के गौन पे जान पाद विहीन रहे तर ठाडे सवैया मुण लेकर वार हकार कह केर गया अंग प्रहारे फेर दई तन दौर के गौर कहो काल क्या निसी हर धारे अंग धारे सौन परी थैरे कर दैद के को उपमा कवार बिचारे पांग मान को खाए गाए मनवा जम अपनी जीव निहारे काओ के दै चलो जब ही तब देवी निखांदे बांसो काढ़े कान प्रमान लो खैंच कमान जलाओ देखो ही होए बाढ़े मुंड लै ढाल दे मुख ओढ़ तसे ते मद रहे गढ़ गाढ़े मानो गुरम पीड़ मैं नीट भये सह सन के तन ठाडे फन ठाडे सिंह प्रेर के आगे भई कर मैं अस लै बर झंड संभारियो मार गया तुर गया जगजूर गिरे अरपुर महारण पारियो फिर क्या केर लयो हरण माहे सो मुंड को मुंड जुदा कर मारियो ऐसे परियो तर ऊपर जाए ज्यो बेला ते कंडुआ कट डारियो सवैया सिंह चढ़ी मुख संख बजावत ज्यो कान मैं ताड़ ता दोत मंडे चक्र चलाए गिराए दए यार भाजत दैत बड़े बर बंडे होत पे साचन मास आहार कर किल कार खिलार क्या चंडे मुंड को मुंड उतार दयो अब चंड को हाथ लगावत चंडी सवैया मुंड मारण मद हन्यो फिर कैबर चंड तो वह कीन मार बिदार दई सब सैन तो चंड का चंड तो आओ कीनो लै बर छीरा कर मैं अर को सिर कैबर मार जुदा कर दीनो लै गा महेश त्रिसूर गणेश को रुंड कियो जन मुंड बहिनो
एत श्री मारकंडे पुराने श्री चंडी चरित्र चंड मुंड बद है चतुरा सत्या काल कुमत कोट जाय पुकारे सो।